Yeah. ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋ ਗਈ ਆਪਣੀ ਗੁੱਡ ਮਾਰਨਿੰਗ, ਅਤੇ ਉੱਠਦੇ ਬਾਬਾ ਚਿਰਦੇ ਗਏ ਆ, ਕੰਮ ਵੀ ਇੱਕ ਦੋ ਕਰ ਲਏ ਆ। ਬਾਕੀ ਆ ਮੇਰੀ ਸੱਜੀਆਂ ਹਾਈ ਫ੍ਰੈਂਡਸ, ਕੀ ਕੁਛ ਨਹੀਂ, ਫ੍ਰੈਂਡਸ ਹੁੰਦਾ ਆ। ਕਿੱਦਾਂ ਮੰਨੇ ਫਿਰ, ਇਹਦੇ ਤੋਂ ਮੁੱਗਾ ਦਾ ਕਰ ਕੀ ਕਰਨਾ ਫਿਰ? ਅਜਵਾ ਜਿੰਮ ਲਾ ਕੇ, ਜਿੰਮ ਲਾ ਕੇ ਫਿਰ ਬਾਅਦ ਥਾਰ ਬਣਾ ਕੇ ਲਿਆਉਣੀ ਨਵੀਂ। ਥਾਰ ਨੂੰ ਗਿਆ ਬੰਦੇ ਅਗੇ ਬਣਾ ਛੱਡਿਆ ਅੰਡੇ ਦਾ, ਕਹਿੰਦਾ ਪਾੜ ਗਿਆ ਭੈਣ ਚ, ਪਾੜ ਗਿਆ ਅੰਡਾ, ਭੈਣ ਟੁੱਟ ਗਿਆ ਕਿਤੇ ਗਿੱਚੀ ਜਿਹੜੀ ਸੀ ਨਾ ਤੁਸੀਂ। ਤੂੰ ਨੀ ਖਾਂਦਾ ਮੈਨੇ? ਮੈਂ ਖਾਣ ਡਿਆ ਜਾਣਾ। ਕੀ ਤੁਹਾਨੂੰ ਪਤਾ ਮੈਂ ਕੀ ਖਾਂਦਾ ਹੁੰਦਾ? ਗੋਲੀਆਂ, ਗਰਮੀ ਨਾ ਪਵਾ ਲਈਆਂ ਖਾ ਖਾ ਗੋਲੀਆਂ ਖਾ ਖਾ। ਤੁਹਾਡਾ ਨਾਲ ਜਾਣਾ ਨੀ ਹੁਣ ਫਿਰ? ਜੀ ਤੇ ਕਰਦਾ ਰਹਿਣਾ ਜੀ, ਕਰਦਾ ਪਿੰਡ ਉੱਤਰ ਜਾਣਾ ਸਹੀ। ਕੋਈ ਨੀ, ਕੰਮ ਵੀ ਜ਼ਰੂਰੀ ਆ, ਤੂੰ ਅੱਜ ਕੰਮ ਕਰ ਲੈ ਬਾਪੂ ਨਾਲ, ਫਿਰ ਅਸੀਂ ਫਿਰ ਜਿੰਮ ਹੋਈਏ, ਤੂੰ ਫਿਰ ਸ਼ਾਮਾਂ ਨੂੰ ਆਈ। ਨਹੀਂ ਫਿਰ ਬਾਬੂ ਲੇਟ ਹੋ ਜਾਣਾ ਬਾਬੂ, ਅਸੀਂ ਤੂੰ ਤਾਂ ਫਿਰ ਉੱਧਰ ਜਾਣਾ ਵਾ, ਅਸੀਂ ਜਿੰਮ ਲਾ, ਅਸੀਂ ਜਿੰਮ ਲਾ ਕੇ ਤਰਨ ਤਰਨ ਕੋਲ ਜਾਣਾ ਉੱਥੋਂ। ਉੱਧਰੋਂ ਮੈਂ ਕਿੱਧਰ ਜਿੰਮ ਫੇਰ ਇਕੱਲਾ ਜਾਊਂਗਾ। ਕੋਈ ਨੀ, ਟਲਵੀਰ ਹੁਣ ਆਇਆ ਨਾ ਸ਼ਾਮਾਂ ਨੂੰ, ਉਹਨਾਂ ਨੇ ਚੱਲ ਜੀ, ਚੱਲ ਠੀਕ ਹੈ ਅਸੀਂ ਚੱਲਦੇ ਹਾਂ ਫਿਰ। ਮੇਰਾ ਭਰਾ ਧਿਆਨ ਰੱਖੀ, ਅਸੀਂ ਫਿਰ ਨਾਲੇ ਸਪੀਕਰ ਸਪੂਕਰ ਲਵਾ ਲਈਏ ਗੱਡੀ ਦੇ, ਅਸੀਂ ਦੂਜੀ ਸਾਰ ਪਹਿਲੇ ਵਾਲੀ। ਓਕੇ ਬਾਏ ਬਾਏ ਬਾਏ। ਮੇਰੀ ਸੈਂਡ ਕਿੱਥੇ ਖੱਟੀ ਸੀ? ਬਸ ਠੀਕ ਹੈ, ਓਕੇ ਯਾਰ, ਚੰਗਾ ਚੱਲ ਵੀ ਰਾਣੀਏ, ਚੱਲੀਏ ਤੇਰਾ ਕੰਮ ਕਰਾ ਕੇ ਲਿਆਵਾਂ, ਜਿਹੜਾ ਦੂਰਾ ਜਿਹੜਾ ਰਹਿ ਗਿਆ ਕੱਲ। ਪਹਿਲਾਂ ਤੈਨੂੰ ਕੱਢਣ ਆਉਣੀ ਹੈ ਬਾਹਰ, ਫਿਰ ਹੀ ਉਹ ਨਿਕਲੂਗੀ ਜਾਣਾ। ਗੱਡੀ ਬੜੀ ਗਲਤ ਲਾਈ ਆ, ਉੱਠ ਜਾਓ, ਕਿੱਦਾਂ ਵੇਚ ਕੇ ਖਾ ਕੇ ਅੰਡੇ, ਆ ਜਾਓ। ਕੋਪਤੀ ਨਹੀਂ ਗਿਆ, ਕੋਪਤੀ ਚੱਲਿਆ ਬਾਪੂ ਨਾਲ ਯਾਰ। ਪਹਿਲਾਂ ਮੇਰੀ ਗੱਲ, ਜਿੰਮ ਲਾ ਆਈਏ ਪਹਿਲਾਂ ਕਿ ਪਹਿਲਾਂ? ਨਹੀਂ ਤਰਨ ਤਰਨ ਹੋਈਏ ਪਹਿਲਾਂ, ਥੋੜ੍ਹਾ ਕੰਮ ਹੀ, ਜਿੰਮ ਸ਼ਾਮ ਨੂੰ ਜਾਵਾਂਗੇ, ਨਾਲੇ ਗੋਰੀ ਲੈ ਜਾਵਾਂਗੇ, ਨਾਲ ਇਕੱਠੇ ਚੱਲ ਜਾਵਾਂਗੇ, ਹੁਣ ਜਦੋਂ ਵੀ ਆ ਜਾਊਗਾ ਹਨਾ, ਉੱਥੋਂ ਘੰਟਾ ਕੁ ਲੱਗਣਾ ਆਪਣਾ ਤਰਨ ਨਾਲ, ਪਹਿਲਾਂ ਉਹ ਕੰਮ ਨਿਬੇੜ ਲਈਏ, ਮੁੜ ਕੇ ਆਪਾਂ ਖੇਡਦੇ ਹਾਂ, ਬਸ ਉਹ ਕੰਮ ਆਪਣਾ, ਬਸ ਸਪੀਕਰਾਂ ਦਾ ਕੰਮ ਹੀ, ਹੋਰ ਕੋਈ ਕੰਮ ਨਹੀਂ ਹੈਗਾ। ਆ ਜਾਓ ਫਿਰ ਨਿਕਲੋ, ਪਹਿਲਾਂ ਤੁਸੀਂ ਜਾਓ ਬਾਹਰ, ਮੁੜ ਕੇ ਅਸੀਂ ਫਿਰ ਮੈਨੂੰ ਵੇਖ ਜਾਣਾ ਕੰਮ ਤੇ। ਚਲੋ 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 ਚੱਲ ਮਰੀ ਜਾਣ, ਸਾਰ ਤੇ ਦੱਸ ਇਹਨੂੰ ਕਿ ਫੜ ਫੜ ਕੇ ਬੰਦੇ ਲਿਆਉਣੇ ਪੈਂਦੇ, ਉਹਨੇ ਫੜ ਫੜ ਕੇ ਉੱਠਦੇ ਨਹੀਂ ਅੰਦਰੋਂ, ਜਦੋਂ ਬਹਿ ਜਾਂਦੇ ਇੱਕ ਵਾਰੀ
ਖਾ ਪੀ ਕੇ ਤੇ ਉੱਥੇ ਵੇਖ ਜਾਂਦੇ ਆ ਹਿਲਦੇ ਨਹੀਂ ਆ ਕੀ ਕਰਦਾ ਕਿ ਬਸ ਮੈਂ ਬੈੱਡ ਜੇ ਦੇ ਕੋਈ ਨਾ ਆਵੇ ਅੱਛਾ ਕੋਈ ਨਾ ਆਵੇ ਇੱਕ ਜਣਾ ਤੇ ਚਾਹੀਦਾ ਨਾਲ ਸੌਣ ਨੂੰ ਕੋਈ ਵੀ ਨਹੀਂ ਚਾਹੀਦਾ ਨੂੰ ਇਕੱਲਾ ਹੀ ਸਹੀ ਤੇ ਜਿਨ੍ਹਾਂ ਤੇ ਪਿਆ ਸੀ ਹੁਣ ਮੇਰੀ ਜਾਨ ਨੂੰ ਹਾਏ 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 ਸੋਹਣਾ ਮੁੰਡਾ ਸਲਾਹ ਬਦਲ ਗਈ ਉਹਦੀ ਅੱਡੀ ਹੁਣ ਆਦੀ ਫਿਰ ਅਸੀਂ ਅੱਧਾ ਅੱਡਾ ਰੱਦਾ ਕਿ ਤੈਨੂੰ ਜਿੰਮ ਨਾਲ ਲੈ ਕੇ ਜਾਵਾਂਗੇ ਅਸੀਂ ਪਹਿਲਾਂ ਕੰਮ ਕਰਾ ਲਈ ਗੱਡੀ ਦਾ ਚਲੋ ਵਧੀਆ ਹੈ ਹਨਾ ਉਹ ਮੈਂ ਹੋ ਗਿਆ ਛੱਡਿਆ ਆਇਆ पेट्रोल भी नहीं पेट्रोल की आवाज नहीं हुंदी डीजल आवाज बहुत घट है ना चलो भाई चल चल भी रानिए तेरा भी म्यूजिक सिस्टम का काम करा के लेइए मजा आया करू फिर गाने सुन दे विच बहुत ज्यादा सीट थोड़ी गां कर दे लम्मे पैना ना तू चलो भी ਇਹਦਾ ਪਤਾ ਲੱਗਦਾ ਸਟਾਰਟ ਹੋਈ ਦਾ ਨਾ ਉਹਦਾ ਪਤਾ ਨਹੀਂ ਲੱਗਦਾ ਸਟਾਰਟ ਹੋਈ ਦਾ ਚਲੋ ਵੀ ਚੱਲੀਏ ਸਿੱਧਾ ਮਿਲਦੇ ਹਾਂ ਤਰਨ ਤਰਨ ਜਾ ਗਈ ਦੁਕਾਨ ਤੇ ਬੈਠੋ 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 ਲੋ ਵੀ ਮਿੱਤਰੋ TS20 ਲਵਾਉਣੇ ਆਪਾਂ ਦੋ ਇੱਕ ਇੱਥੇ ਤੇ ਇੱਕ ਉੱਥੇ ਉਹਦੇ ਮਿਲੇ ਨਹੀਂ ਆ ਮਤਲਬ ਓਰਿਜਨਲ ਤੇ ਅੰਕਲ ਜੀ ਜਾਂਦੇ ਆ ਜਿੰਨਾਂ ਕੋਲ ਚੁੱਕੀ ਜਾਣੀ ਹੁਣ ਜਿੰਨਾਂ ਕੋਲ ਆਪਾਂ ਕੰਮ ਕੁੰਮ ਕਰਾਉਣੇ ਸਪੀਕਰਾਂ ਸਪੂਕਰਾਂ ਦਾ ਵੀ ਕੱਲ੍ਹ ਨੂੰ ਮੰਗਾ ਦਾਂਗੇ सवेरे अपन सजनो फिर आना पैना हूं जेड़ा मैं कह फिर मैं जे आखा मैं पीना नहीं फिर तुम की अच्छा तुम पी लो फिर चलो पी लो भरा मैं रह केले मामा घरे भी रोज केले खाई दे बाहर आके मिक्स पी लिया करो अज फिर नार नूर पिया नारा का पी लेना जान ਸਲਾਹ ਜੂਦੀ ਅੱਡੀ ਵਾਲਾ ਦੁਕਾਨਦਾਰ ਨੇ ਪਤਾ ਲੱਗਣਾ ਕੀ ਬੰਦਾ ਇਧਰ ਕੀ ਬੰਦਾ ਦੇਖੋ ਉਹ ਪਲਾਨ ਚੇਂਜ ਕੀਤਾ ਜਾਊਗਾ ਜਿੱਦਾਂ ਤੂਫਾਨ ਨਹੀਂ ਆ ਜਾਂਦਾ ਖਿਲਰੀਆਂ ਨਹੀਂ ਆ ਸਾਰੀਆਂ ਮੀਂਹ ਪਿਆ ਨਾ ਰਾਤੀ ਚਾਰਾ ਸਮਾਨ ਸੁਣਦਾ ਜੂ ਰੋ ਪੀਨੇ ਚਲਾ ਜਾਉਣ ਗਾੜੀਆਂ ਪਲਾਨ ਚੇਂਜ ਰੋ ਦਾ ਪਲਾਨ ਬਣ ਗਿਆ ਮੁੰਡਿਆਂ ਦਾ ਹੁਣ ਦੁਕਾਨਾਂ ਵੇਖ ਕੇ ਪਤਾ ਨਹੀਂ ਲੱਗਾ ਕਿਹੜੀ ਦੁਕਾਨ ਤੋਂ ਜੂਸ ਪੀਨੇ ਆ ਇਹਦੇ ਕਿੱਥੇ ਗੁੜਾ ਲਾਊ ਬਦਨਾ ਇਹਦੇ ਕਿੱਥੇ ਆ ਰੂਲ ਮਿੰਟੋ ਮਿੰਟ ਚੇਂਜ ਹੋ ਜਾਂਦਾ ਕਿੱਥੇ ਹੁਣ ਲਾਊ ਬਦਨਾ ਇਹਦੇ ਕੀ ਆਖਣ ਲੱਗਾ ਅੱਗੇ ਰੋਹ ਵੀ ਚੰਗੀ ਹੁੰਦੀ ਆ ਠੰਡੀ ਹੁੰਦੀ ਆ ਰੋਹ ਜੂਸ ਫਿਰ ਸਹੀ ਜਿੰਨੇ ਵਾਲੇ ਕੀ ਹੋ ਗਿਆ ਯਾਰ ਹੱਸਿਆ ਵੀ ਨਹੀਂ ਜਾਂਦਾ ਮੋਢੇ ਤੇ ਮੋਢੇ ਤੇ ਮੋਢੇ ਤੇ ਹਿਲਦੇ ਗੁਰੂਆ ਕੀ ਹੋ ਗਿਆ ਤੈਨੂੰ ਨਹੀਂ ਕੀ ਹੋ ਗਿਆ ਇੱਦਾਂ ਦਾ ਨਹੀਂ ਦੱਸ ਜੂਸ ਵਾਲੀ ਗੱਲ ਤਾਂ ਮੈਨੂੰ ਦੱਸ ਹੈ ਨਹੀਂ ਨਾ ਤੈਨੂੰ ਕਿਉਂ ਆਉਂਦਾ ਵਾ सजनो रो है अपने कर्मा च गन्ने दिखे मन है दिखा गंस गंस लम्बे पादल मन तभी दिखे ਗੰਸ
ਗੰਸ ਦੇਖਿਆ ਤੈਨੂੰ ਗੰਸ ਗੰਨਾਸ ਦੋਗਲਾ ਕਹਿ ਦੇ ਉਹਨੂੰ ਫਿਰ ਮੰਨਣ ਦਾ ਖੂਨ ਵਧਾਉਣਾ ਆਪਣਾ ਬਰਫੀ ਖਾਲਾ ਕੋ ਲੈ ਕੇ ਠੰਡਾ ਰਹੀ ਨਾਲੇ ਇਧਰ ਕਿਹੜੀ ਫੋਟੋ ਆ ਮੋਢੇ ਲਾਈ ਜਾਵੇ ਨਾਲੇ ਨਿਕਲੀ ਆਵਾਜ਼ ਅੱਗੇ ਮੈਂ ਥੋੜੀ ਗਿਆ ਵਾ ਗੁਰੂ ਆ ਕੀ ਵੱਸਦਾ ਤੇਰੇ ਅੰਦਰ ਤੇਰੀ ਆਵਾਜ਼ ਪੁਰਾਣੀ ਨਿਕਲਦੇ ਅੰਦਰ ਕੱਲ ਪਾਣੀ ਕਿੱਥੇ ਗਏ ਤੇ ਟੇਪ ਕਰਾਉਣ ਡੇ ਜਦੋਂ ਸਾਰੇ ਮੁੰਡੇ ਹੱਸਣ ਲੱਗ ਗਏ ਤੇਰੇ ਦੁਕਾਨ ਤੇ ਕੰਮ ਕਰਦੇ ਆ ਹੈਂ ਕੀ ਘਟਿਆ ਲੂਣ ਕਿੰਨਾ ਨੀ ਹੁਣ ਚੈੱਕ ਤੇ ਕਰੀਏ ਨੱਖੜੀ ਸੁਣਿਆ ਕੰਨਾਰੀ ਪਹਿਲੇ ਸੁਣ ਲਿਆ ਚੱਲੀਏ ਘਰ ਨੂੰ ਘਰੇ ਜਾ ਕੇ ਡਾਇਟ ਡੂਟ ਖਾਈਏ ਆਪਣੀ ਫਿਰ ਜੇ ਗੋਰੀ ਆ ਗਿਆ ਚੱਲੀਏ ਜਿਮ ਗੋਰੀ ਕਹਿਣ ਡਿਆ ਫੋਨ ਲਾਉਣ ਡਿਆ ਕਹਿੰਦਾ ਕਿੱਥੋਂ ਤਰਨ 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 ਫੋਨ ਕਰ ਦੇ ਜੇ ਹੋਵੇ ਤਰਨ ਤਰਨ ਕਰ ਲੈ ਫੋਨ ਚੁੱਕ ਲੈਂਦੇ ਚਲੋ ਵੀ ਸੱਜਣੋ ਚੱਲੀਏ ਘਰੇ ਹੈ ਚੱਲੀਏ ਚੱਲ ਸਿੱਧਾ ਘਰੇ ਆ ਜਾਊਗਾ ਆ ਜਾਣਾ ਘਰੇ ਬਾਪੂ ਨੇ ਜਿਮ ਜਾਣਾ ਜੀ ਹੈ ਤੂੰ ਲੇਸ ਖਾਈ ਜਾਂਦਾ ਹੈ ਲੇਸ ਖਾ ਕੇ ਜਿਮ ਥੋੜੀ ਜਾ ਜਾਣਾ ਕੀ ਕਰ ਲੈਣਾ ਲੋ ਵੀ ਮਿੱਤਰੋ ਪਹੁੰਚ ਗਏ ਕਰੇ ਆਪਾਂ ਆਈ ਨੀ ਨਾ ਬਾਪੂ ਨੀ ਚਲੋ ਵੀ ਚਲੋ ਜੀ ਉਤਰੋ ਸੱਜਣੋ ਮਿੱਤਰੋ ਘਰ ਪਰਤ ਚੁੱਕੇ ਹੈ ਘਰ ਪਰਤ ਚੁੱਕੇ ਹਾਂ ਅਸੀਂ ਪਰਤ ਚੁੱਕੇ ਹਾਂ ਚਲੋ ਵੀ ਚੱਲੀਏ ਤੂੰ ਕਿੱਥੇ ਜਿਮ ਲਾਉਣ ਗੋਰੀ ਮਾਲ ਆਂਦੀ ਹੈ ਬੈਡ ਤੇ ਆ ਕੇ ਤੇ ਇਦਾਂ ਡੇਗਦੇ ਪਾਣੀ ਕੀ ਕੰਮ ਕਰਕੇ ਆਏ ਹੁੰਦੇ ਆ ਉਹ ਇਦਾਂ ਮਰ ਗਿਆ ਹੁੰਦਾ ਆ ਕੇ
ਨਾ ਗੱਡੀ ਚਲਾਈ ਨਾ ਕੁਝ ਹੈ ਡਿੱਗਾ ਦੇ ਕੇ ਆਇਆ ਪਤਾ ਨੀ ਕੀ ਕੀਤਾ ਏਦਾਂ ਬੜਾ ਕੀ ਸਰਾਣਾ ਤੇਰਾ ਦੇ ਮੈਂ ਪੈਣ ਲੱਗਾ ਸਰਾਣਾ ਸਿਰੇ ਚੁੱਕ ਲਿਆ ਵਾ ਉਹ ਦੇ ਆਹ ਮਮਰੂ ਦਾ ਸਰਾਣਾ ਦੇ ਦਿੱਤਾ ਸੀ ਸਹੀ ਘੜੀ ਸੋਈ ਯਾਰ ਘੜੀ ਸੋ ਸਕ ਫਿਰ ਜੇ ਮਜਾ ਬੰਦੇ ਸਾਰੇ ਹੋਣੇ ਭਾਵੇਂ ਆਹ ਕੀ ਗੱਲ ਆ ਯਾਰ ਉਂਗਲ ਨਹੀਂ ਹੱਥ ਨਹੀਂ ਫਿਰਦਾ ਜਦੇ ਹਜੇ ਉਂਗਲ ਨਹੀਂ ਫਿਰਦੀ ਤੇ ਮੈਂ ਵੀ ਲੱਜ ਜੀ ਉਂਗਲ ਫਿਰ ਕੇ ਫਿਰਦੀ ਪਾਲਾ ਆਪਣੇ ਹੱਥ ਨੂੰ ਦਿੰਦਾ ਨਾ ਫਿਰ ਕਦੇ ਉਂਗਲ ਕਮਾਲੇ ਵਾਲ ਫੋਟੋ ਦੇਖ ਉਹ ਛੱਡਦਾ ਹੱਥ ਨਹੀਂ ਦਿੰਦਾ ਇਹਦੇ ਵਾਲ ਦੇ ਹੱਥ ਫੜ ਲੈਂਦੀ ਆ ਹੱਥ ਤੇ ਛੱਡ ਮੇਰਾ ਹੱਥ ਕੱਢਣ ਦੇ ਇੱਧਰ ਇੱਧਰ ਵੀ ਉਹ ਹੱਥ ਕੱਢ ਚਾਬੀਆਂ ਫੜ ਲੋ ਗੱਡੀ ਹੈਡਫੋਨ ਫੜ ਲੋ ਚਲੋ ਹਾਂ ਪਲੈਨ ਚੇਂਜ ਕਰਤਾ ਸੋਨਾ ਕੈਂਸਲ ਜਿੰਮ ਚੱਲੀਏ ਗੋਰੀ ਦਾ ਫੋਨ ਆਉਂਦਾ ਲੇਟ ਹੋਣਾ ਮੈਂ ਰੇੜੇ ਕਿਵੇਂ ਪਿੰਡ ਕਹਿਣਗਾ ਫੇਰ ਪਵਾਏਗਾ ਚਲੋ ਜਿਮ ਚੱਲੀ ਆਜੋ ਫਿਰ ਸਮਾਨ ਸਮਾਨ ਸੁਮਾਨ ਫੜੋ ਚੱਲੀ ਆਪਣਾ ਜਿਮ ਵਾਲਾ ਸਾਰਾ ਆਜੋ ਅਗਲਾ ਲੇਸ ਖਾਈ ਜਾਂਦਾ ਹਲੇ ਪੀ ਜਾਂਦਾ ਕਿੰਨੇ ਕਿੰਨੇ ਡਕਾਰ ਆਉਣੇ ਮੁੜ ਕੇ ਜਿਮ ਚ ਤੂੰ ਵੀ ਖਾਣਾ ਗੱਡੀ ਬੂਟ ਦਾ ਮਾਮਾ ਸਾਇਜ਼ ਤੈਨੂੰ ਪਤਾ ਮੁੜ ਕੇ ਸਪੈਸ਼ਲ 12-13 ਨੰਬਰ ਬਣਾਉਣਾ ਪੈਂਦਾ ਵਾ ਪੈਰ ਬਹੁਤ ਤਕੜੇ ਆ ਚਲੋ ਮੰਨੇ ਇੱਕ ਤਾਂ ਯਾਰ ਨਿਕਲਦੇ ਨੀ ਆ ਇੱਕ ਅੰਦਰ ਚੋਂ ਨਿਕਲ ਦੂਜੇ ਅੰਦਰ ਵੜ ਜਾਂਦੇ ਜੇ ਸਮਾਨ ਤੇਰਾ ਕਿਹੜਾ ਜਿੰਮ ਵਾਲਾ ਪਤਾ ਹੈਗਾ ਸਾਰੀ ਗੱਲ ਦਾ ਚਲੋ ਫਿਰ ਛੇਤੀ ਚੱਲੀਏ ਸੱਠਾਂ ਚ ਆਪ ਚੀਜ਼ ਬਣਾ ਖਾਓਗੇ ਆਪਣੀ ਡਾਇਟ ਤੇ ਵੱਧ ਲੱਗਦੀ ਬੰਦੇ ਨੂੰ ਪੀਣਾ ਨੀ ਮੇਰਾ ਜੀ ਨੀ ਚੰਗਾ ਠੀਕ ਆ
ਚਲੋ ਫਿਰ ਚਾਬੀ ਗੱਡੀ ਦੀ ਚਾਬੀ ਗੱਡੀ ਦੀ ਗੱਡੀ ਸਮਾਨ ਸਮਾਨ ਰੱਖ ਲੈ ਸਾਰਾ ਕਿਤਾ ਹੀ ਡੱਲੇ ਕਮਰੇ 'ਚ ਕਿੱਥੋਂ ਲੱਭਾ ਇਹ ਰਸੂਲ ਕੇ ਰੱਖਿਆ ਸੀ ਲੈ ਉਹ ਹੀ ਕਮਰੇ 'ਚ ਆਉਂਦੀ ਆ ਉਹ ਰਾਤ ਹੀ ਡੱਲੇ ਕਮਰੇ 'ਚ ਪੀਤਾ ਸੀ ਚਲੀ ਚਲੋ ਜਾਣਾ ਪੈਣਾ ਚਲੋ ਫਿਰ ਸੱਜੀ ਇਹ ਗੱਡੀ ਛੁੱਟ ਗਈ ਆ ਜਿਮ ਤੋਂ ਚਲੋ ਕੋਈ ਨਾ ਕੱਲ ਨੂੰ ਸਹੀ ਉਸੇ ਨੇ ਭੱਜ ਗਿਆ ਫੋਨ ਛੱਡ ਕੇ लो अभी मित्रो वर्कआउट कर लिया डन मैं तो उदा सिंगल मसल लाने हूँ तो करके मेरी एक्स हो गई पहला पूरी मेरी तो मन्ने दी तो जज्जी भा सा लाउन डे अजे साइकिल सूकल चला अंदर ही पहला हो गए पहले टाइम से ही हो गई पूरी एक्सरसाइज ला लिया मेहनत बाकी मिलते हैं तुम घर जाके मिलते तुम घर जाके गड्डी दवा ली यार गंदी बड़ी गई मित्रों गड्डी की बनी ਰਾਲੀ ਦਾ ਕੀ ਹਾਲ ਬਣਿਆ ਦੂਜੇ ਦਿਨ ਤਾਂ ਮੀਂਹ ਆ ਜਾਂਦਾ ਅਤੇ ਚਿੱਕੜ ਬਹੁਤ ਹੋ ਜਾਂਦਾ ਚਲੋ ਬੈਠੋ ਫਿਰ ਬੈਠੋ ਚੱਲ ਜਾਈਏ ਕੀ ਕੋਈ ਨਹੀਂ ਪਾੜੇ ਨੇ ਆਹੋ ਮੇਰੀ ਯਾਰ ਹੋਰ ਕਿਤੇ ਥੋੜ੍ਹਾ ਚੁੱਕ ਲਿਆ ਆਉਂ ਮੈਨੂੰ ਵੀ ਮੋਢੇ 'ਤੇ ਲਾਉਣ ਦੀ ਆਦਤ ਪਾਤੀ ਨੇ मैंने चलो फिर उतरी ਇਦਾਂ ਕਰਦੇ ਆਪਾਂ ਕੁਛ ਖਾ ਪੀ ਕੇ ਫਿਰ ਤੇ ਗੱਡੀ ਤੋਂ ਅੰਡੇ ਖਾ ਲਈਏ ਸ਼ੇਕ ਬਣਾ ਕੇ ਪੀ ਕੇ ਨਾ ਫਿਰ ਗੱਡੀ ਤੋਂ ਨਹੀਂ ਦੇ ਜੀ ਆਪਾਂ ਨਾਲ ਮੋਟਰਸਲ ਲੈ ਜਾਵਾਂਗੇ ਫਿਰ ਤਾਂ ਗੱਡੀ ਲਾ ਕੇ ਮੋਟਰਸਲ ਤੇ ਆ ਜਾਵਾਂਗੇ ਨਾ ਚਲੋ ਚਾਬੀ ਫੜਾ ਦੇ ਕਰ ਉਹ ਜਦੋਂ ਤੋਂ ਦੋ ਵੀ ਲਾ ਕੇ ਲੈ ਜਾਵਾਂਗੇ ਲੱਗ ਗਿਆ ਟਾਈਮ ਅਜੇ नहीं मैं फिर मशीन भी चलानी ना एक केला पे ना जी अच्छी मैं तो बहरों आया तो हर की आ लगे ना उत्ते दर्जना बाबा जी उत्ते केले आई मैं केले दो तीन पे होने बाबा भर आया लफा लगा मैं खोल के देखा तो केला भी चेकी तीन चार टुटे दिन एको ही टुटा पाया टुटा पूरा तो केला वा नहीं मतलब तीन चार पाए थे ना तू क्या भी पाए तोड़े दर्जन वक्रे पाए दो किलो तीन हो तोड़ो ओके और बन गया ਗਲਾ ਦੇਖੋ ਨੀ ਅੱਛਾ ਵੇਚਿਆ ਇੱਦਾਂ ਰੱਖੋ ਨਾ ਫਿਰ ਆ ਜਾਓ ਫਿਰ ਜੀ ਬਾਬਾ ਹਰੀ ਪੀਣਾ ਪਿਛੇ ਥੋੜ੍ਹਾ ਜਿਹਾ ਕੀ ਆ ਦਵਾਈ ਲਿਆਉਣੀ ਸੀ ਥੋੜ੍ਹਾ ਪੀ ਲਓ ਸੈੱਟ ਹੋ ਜਾਣਾ ਨਾ ਥੋੜ੍ਹਾ ਜਿਹਾ ਅੱਧਾ ਗਲਾ ਹਾਂ ਤੂੰ ਹਾਂਜੀ
ਚੱਲ ਬੜਾ ਮੜਾ ਲਾ ਪਾ ਹਾਂ ਪੀਣਾ ਦੇਖੋ ਕਿੱਦਾਂ ਬਣਿਆ ਥੋੜ੍ਹਾ ਪਾਲ ਹੋਰ ਥੋੜ੍ਹਾ ਪਾਲ ਹੋਰ ਪਾਲ ਹੋਰ ਥੋੜ੍ਹਾ ਪਾਲ ਹੋਰ ਮੁਸ਼ਾ ਬਹੁਤ ਤਕੜੀਆਂ ਤੇ ਡੁੱਲਣ ਦਿੰਦਾ ਕਿਤੇ ਡੁੱਲਣ ਦਿੰਦੇ ਕੁੜੀ ਇੰਨੀ ਮਿਹਨਤ ਲਾ ਕੇ ਚੱਲ ਚੱਲ ਕੁੱਤਿਆਂ ਮਰ ਭਜਦੇ ਹਨ ਬਾਹਰ ਨਹੀਂ ਆਉਂਦਾ ਨਾ ਭੱਜਦਾ ਅੰਦਰ ਸਲੇ ਕਿੰਨਾ ਕੁ ਭਾਰ ਚੀ ਕਿੰਨਾ ਕੁ ਭਾਰ ਚਾਚੀ ਨੇ ਸਾਫ ਸਫਾਈ ਕਰਤਾ ਇਹਨਾਂ ਨੇ ਚੱਲ ਉਧਰ ਚੱਲ ਚੱਲ ਉਧਰ ਭੱਜਿਆ ਘਰੇ ਚੱਲ ਘਰ ਤੈਨੂੰ ਸਾਲੇ ਛੇਤਰ ਵੱਜਣੇ ਉੱਧਰ ਕੀ ਮੁੜ ਕੇ ਡਿੱਗਦਾ ਜਦੋਂ ਸਾਹ ਚੜ੍ਹਦਾ ਤੁਰਿਆ ਜਾਂਦਾ ਨੀ ਇੱਕ ਹਾਂ ਜੀ ਜੀਨ ਲੱਗਣ ਡਿਆ ਉਸਤਾਦ ਹੁਣੀ ਆਏ ਨੀ ਆ ਵੇਲਾ ਹੁਣ ਇੱਕ ਦਿਨ ਦਾ ਕਹਿ ਕੇ ਤੇ ਮੁੜਦੇ ਨਹੀਂ ਉਹ ਤਾਂ ਕਹਿ ਜਾਂਦੇ ਆ ਪਰ ਮੁੜਦੇ ਆਉਣੀ ਉੱਥੋਂ ਕੱਲ ਗਏ ਨਾ ਆਂਦੇ ਮਗਰੋਂ ਕੰਮ ਕਰਾ ਲਿਆ ਸਾਰੇ ਆਪਾਂ ਅਸੀਂ ਆਏ ਨਾ ਕੱਲ ਨੂੰ ਪਰਸੋਂ ਸ਼ੂਟਿੰਗ ਆਣੇ ਦੀ ਤੇ ਵੇਲਾ ਅਜੇ ਤੱਕ ਨਹੀਂ ਆਏ ਉਹ ਸਾਰੇ ਕਰਾ ਲਿਓ ਇੱਧਰੋਂ ਬੈਠੇ ਰਹੋ ਵੇਲੇ ਮੇਰੇ ਖਿਆਲ ਜੇ ਆਉਣਾ ਹੁੰਦਾ ਨਾ ਹੁਣ ਤੱਕ ਪਹਿਲਾਂ ਆਏ ਨਾ ਮੁੜਦੇ ਨਹੀਂ ਅੱਜ ਨਹੀਂ ਮੁੜਦੇ ਨਹੀਂ ਤਾਂ ਆਪਾਂ ਨੂੰ ਫੋਨ ਕਰ ਦੇਣਾ ਜਿੰਮ ਨਾ ਜਾ ਕੇ ਇਕੱਠੇ ਚੱਲਦੇ ਹਾਂ ਨਹੀਂ ਫਿਰ ਕੱਚੇ ਲਾ ਕੇ ਆਪਣੀ ਗੱਡੀ ਹਰਲੀ ਇੱਦਾਂ ਕਹਿ ਜਾਂਦੇ ਕੋਈ ਆਪਣੀ ਆਪਣੀ ਗੱਡੀ ਪੱਕੀ ਲਈ ਪਾ ਗੱਡੀ ਕੱਚੇ ਸੜ ਜਾਂਦੇ ਰਹਿ ਦਿੰਦੀ ਇੱਥੇ ਇਧਰ ਘੱਟੇ ਚ ਮਰਨ ਨੂੰ ਕਹਿੰਦੇ ਮੁੰਡੇ ਸਫਾਈਆਂ ਕਰੀ ਜਾਂਦੇ ਸਫਾਈਆਂ ਆਪਣੇ ਕਮਰੇ ਦੀਆਂ ਨੀਟ ਐਂਡ ਕਲੀਨ ਕਰਦਾ ਮੇਰੇ ਵੀਰੋ ਕਮਰਾ ਨੀਟ ਐਂਡ ਕਲੀਨ ਹੁਣ ਬੁੱਕਰ ਤਾਂ ਮੈਂ ਮਾਰਦੀ ਆ ਅਰਜਿੰਗ ਕਰੋ ਸੈੱਟ ਤੁਸੀਂ ਦੋਵੇਂ ਤੁਹਾਡੀ ਡਿਊਟੀ ਆ ਕੀ ਬਣਾਇਆ ਯਾਰ ਤੁਸੀਂ ਆਹ ਤਾਂ ਮੈਨੂੰ ਲੱਗਦਾ ਜੀ ਦਾ ਬੈਡ ਆ ਤੇ ਹਾਂ ਵੇਖ ਲਓ ਉੱਦਾਂ ਹੀ ਡਿੱਗ ਡੁੱਗ ਜਾਂਦੇ ਉੱਤੇ ਆ ਕੇ ਰਜਾਈਆਂ ਨਹੀਂ ਸੈੱਟ ਕਰਦੇ ਰਜਾਈਆਂ ਉੱਤੇ ਪੈ ਜਾਂਦੇ ਆ ਕੇ ਇੰਨੀ ਵਾਹ ਨਹੀਂ ਦੀ ਰਜਾਈ ਸੈੱਟ ਕਰ ਲਈਏ ਮੇਰਾ ਬੈਡ ਲਿਸ਼ਕਦਾ ਨਾ ਪੂਰਾ ਅੱਖਾਂ ਮਾਰਦਾ ਤਾਂ ਬੈਡ ਉੱਧਰੇ ਕਿਆ ਗੱਲਾਂ ਢਿੱਲੋ ਵੀ ਉਹਨਾਂ ਨੇ ਆਉਂਦਾ ਦੀਰ ਹੋਣੀ ਵੇਖਣ ਗਿਆ ਵੀ ਕਮਰੇ ਦੇ ਐ ਪੂਰਾ ਸਵਾਰਿਆ ਪਿਆ ਵਾ ਉਦਾਂ ਡਿੱਗ ਜਾਂਦੇ ਉੱਤੇ ਆ ਕੇ ਸਫਾਈ ਤੇ ਕਰ ਸਫਾਈ ਤੇ ਕਰ ਲਿਆ ਕਰੋ ਸਹੀ ਗੱਲ ਆ ਬਸ ਇੱਕ ਤੇ ਮੈਨੂੰ ਬੰਦੇ ਲੱਭਣੇ ਪੈਂਦੇ ਮੇਰੇ ਇਹ ਕੈਫੇ ਵਾਲੇ ਕੀ ਕਰਨਾ ਤੁਸੀਂ ਕੈਫੇ ਇਟਾਲੀਅਨ ਮੇਰੀ ਗੱਲ ਸੁਣੋ ਆਪਾਂ ਗੱਡੀ ਵੀ ਦਿੱਤੀ ਤੇ ਹੁਣ ਨਹੀਂ ਲੈ ਆਈਏ ਚਿੱਤਾ ਹੀ ਭੁਲਾਇਆ ਜਦੋਂ ਦਾਦਾ ਮੈਨੇ ਚੇਤਾ ਤੈਨੂੰ ਗੱਡੀ ਦਿੱਤੀ ਤੈਨੂੰ ਤੈਨੂੰ ਪਤਾ ਨਹੀਂ ਹੋਣਾ ਤੂੰ ਇੱਥੇ ਨਹੀਂ ਸਾਨੂੰ ਫਿਰ ਚੇਤਾ ਹੀ ਭੁੱਲਿਆ ਗੱਡੀ ਦਾ ਚੱਲੀਏ ਹਨੇਰਾ ਬੜਾ ਹੋ ਗਿਆ ਕਦੋਂ ਦੀ ਲਾਈ ਦੁਪਹਿਰਾਂ ਦੀ ਆਪਾਂ ਕੈਟ ਵਾਕ ਮੈਨੇ ਸਿੱਧਾ ਕਿ ਤੁਰਿਆ ਕਰ ਕੈਟ ਵਾਕ ਤੇ ਕਰੀ ਫਾਇਰ ਕਰੀ ਜਿਹੜੀ ਉਦਣ ਕੀਤੀ ਸੀ ਜਿਹੜੀ ਉਦਣ ਕੀਤੀ ਸੀ ਜਿਹੜੀ ਐਂ ਕਰ ਕੀਤੀ ਸੀ ਨਹੀਂ ਨਹੀਂ ਪਿੱਛੇ ਨੂੰ ਕੱਢ ਹੋਰ ਹੋਰ ਥੋੜ੍ਹੀ ਥੋੜ੍ਹੀ ਹੋਰ ਡਿੱਗੀ ਬੈਗ ਆਹ ਜੀ ਕੈਟ ਵਾਕ ਜੱਜੀ ਤੂੰ ਮੈਨੂੰ ਹੀ ਕਹਿਣਾ ਇਹ ਕਰੀ ਜਾ ਕੁਝ ਨਹੀਂ ਹੁੰਦਾ ਮੈਨੂੰ ਯਾਦ ਹੀ ਨਹੀਂ ਉਹ ਏਅਰਪੋਰਟ ਡਿੱਗ ਗਿਆ ਇੱਥੇ ਕਾਲ ਇਦਾਂ ਤੁਰਦੀਆਂ ਵਾ ਕਿੱਦਾਂ ਲੱਤ ਪੂਰੀ ਮਿਲਾਉਂਦਾ ਵੇਖ ਲੈ ਤੂੰ ਨੀ ਕੀਤੀ ਵੇਲਾ ਇੱਕ ਲੱਤ ਤੇ ਗਾੜੀ ਰੱਖ ਲੱਤ ਤੇ ਮੇਰੀ ਗੱਲ ਸੁਣੀ ਦੁੱਧ ਵੀ ਲਿਆਉਣ ਵਾਲਾ ਵਾ ਚਾਚਾ ਕਹਿਣ ਲੱਗ ਗਿਆ ਦੁੱਧ ਲਿਆ ਆਪਾਂ ਇੱਦਾਂ ਕਰਦੇ ਪਹਿਲਾਂ ਦੁੱਧ ਲਿਆਉਂਦੇ ਹਾਂ ਡੋਲੀ ਫੜ ਕੇ ਲਿਆ ਪ੍ਰਭੂ ਆ ਜਾਓ ਤੈਨੇ ਮਿਲ ਜਾਂਗੇ ਆਹੋ ਮਾਰਨੀ ਚੰਗਾ ਮੰਨਿਆ ਕੀਤਾ ਜੀ ਟੀ ਜੀ ਬਣਾਈ
ਤੇ ਜੀ ਆ ਕਰਦਾ ਪਹਿਲਾਂ ਐ ਕਾ ਤੋ ਕਰਦਾ ਬਾਂਦਰਾ ਓਏ ਕੀ ਨੱਪਿਆ ਗਿਆ ਜੀ ਹਾਂ ਯਾਰ ਤੂੰ ਨੇ ਨੱਪ ਲੈ ਦਿੱਤਾ ਮੈਨੂੰ ਤਾਰਦਾ ਬਣਾ ਲਿਓ ਦੇ ਬਾਲਿਓ ਉਹ ਕਿੱਡਾ ਰੋਏ ਦੁੱਧ ਮਕਾਲੀ ਨੇ ਮੁੰਡੇ ਸਿਰੇ ਸਵੇਰੀ 4 ਕਿਲੋ ਦੁੱਧ ਲੈਣ ਆਉਣਾ ਤੇ 10 ਕਿਲੋ ਮੱਛਰੀ ਖਵਾਲਿਆ ਵਿੱਚ ਦਹੀਂ ਵੀ ਲੈ ਲਾ ਉਹ ਕਿਲੋ ਕੁ ਹੈਗਾ ਦਹੀਂ ਹੈ ਹੈਗਾ ਦਹੀਂ ਰਹਿਣ ਦੁੱਧ ਰਹਿਣ ਲਈ ਦਹੀਂ ਹੈਗਾ ਰਹਿਣ ਦੇ ਲਾ ਚਾ ਜੁੜਾ ਕੀ ਚੱਕਰ ਪੈ ਗਿਆ ਰੋਕਦੇ ਹਣ ਨਹੀਂ ਜਾਂ ਤੇ ਕਿਤੋਂ ਦੱਕ ਜਾਂਦਾ ਕੀ ਚੱਕਰ ਪੈ ਗਿਆ ਸਾਲ ਬ੍ਰੇਕ ਲੱਗ ਗਈ ਰੇੜਾ ਹੁਣ ਆ ਜਾਓ ਫਿਰ ਚੰਗਾ ਪੈਨ ਨੂੰ ਚਲੋ ਬਹੁ ਤੇਲ ਮਗਾ ਕੇ ਤੇ ਬਹੁ ਮਾਰ ਚਲ ਜਾ ਤੂੰ ਕੱਲਾ ਹੀ ਨਹੀਂ ਜਾਣਾ ਆ ਜਾ ਤੇਰੇ ਯਾਰ ਰੇੜੇ ਨੂੰ ਉਤਰ ਕੇ ਸ਼ਰਮ ਮਹਿਸੂਸ ਹੋਵੇ ਤੈਨੂੰ ਵੀ ਲੈ ਲੋ ਉਸਤਾਦ ਬਹਿ ਕੇ ਚੱਲਦੇ ਆ ਮੈਂ ਤੈਨੂੰ ਆਖਿਆ ਨਾ ਇਹ ਸਿੱਧਾ ਪਿੰਡ ਨੂੰ ਜਾਣ ਦਾ ਗੱਡੀ ਵੀ ਲੈ ਜਾਂਦੇ ਆ ਘਰ ਦੇ ਗਾੜੀ ਨੂੰ ਆਪਾਂ ਲੰਘ ਕੇ ਆਏ ਆ ਉੱਥੇ ਖਲੋ ਜਾਣਾ ਯਾਰ ਓ ਆ ਕੀ ਹੋਇਆ ਬਹੁਤ ਸਾਲ ਕਰ ਲੈ ਕਿੱਦਾਂ ਤੇ ਜੀ ਉਤਰ ਕੇ ਰੇੜ ਚਲੇ ਦੇਖ ਲੋ ਵੀਰ ਆ ਵੀ ਕੰਮ ਹੁੰਦੇ ਜਾਂਦੇ ਆ ਵੀ ਕੰਮ ਹੁੰਦੇ ਜੋ ਸਾਰੇ ਕੰਮ ਕਰਦੇ ਆ ਸਾਰੇ ਕੰਮ ਮੋਟਰ ਤੇ ਵੀ ਕੱਢ ਲਿਆ ਯਾਰ ਤੇ ਨੇ ਮੋਟਰ ਤੇ ਵੀ ਜਾਈਦਾ ਗੱਡੀ ਤੇ ਵੀ ਜਾਈਦਾ ਵਾ ਮੋਟਰ ਵੀ ਰੇੜੀ ਦਾ ਵਾ ਕੱਢ ਲੈ ਲੈ ਵਿੱਚ ਜੀ ਪਾਣੀ ਹੋ ਗਿਆ ਵਾ ਨਹੀਂ ਨਹੀਂ ਸੋਖ ਨਹੀਂ ਜਾਣ ਮਗਰੇ ਸਾਡੇ ਹੈ ਮੋਟਰ ਤੇ ਵੀ ਜਾਈਦਾ ਵਾ ਗੱਡੀ ਤੇ ਵੀ ਜਾਈਦਾ ਵਾ ਤੁਰ ਕੇ ਵੀ ਜਾਈਦਾ ਤੇ ਮੌਕੇ ਦੇ ਦੇ ਚੱਲ ਕੰਮ ਹੁੰਦੇ ਸਤਾ ਸਾਡੇ ਨਾਲ ਤੁਹਾਡੇ ਨਹੀਂ ਨਹੀਂ ਸਾਰੇ ਕੰਮ ਹੁੰਦੇ ਆ ਆਪਾਂ ਵੀ ਨਹੀਂ ਆ ਗੁਰਕੀ ਅਸੀਂ ਕਿਹੜਾ ਤਾਰਾ ਤੁੱਟ ਗਿਆ ਜੱਜੀ ਦੇ ਬੂਟ ਚੱਕਦੇ ਹੀ ਹੋ ਇੱਥੇ ਆ ਇੱਧਰ ਆ ਉੱਧਰ ਆ ਗਾ ਸੱਚੀ ਓਏ ਕਿੰਨੇ ਦੇ ਲਈ ਲਾਈਟਾਂ ਵਾਲੇ ਪਾਏ ਲਾਈਟਾਂ ਵਾਲੇ ਬੂਟ ਪਾਏ ਆ ਡਰੋਨੇ ਕੰਬਾਈਨ ਲੈ ਆਂਦੀ ਚੱਲ ਚੱਲ ਲਾ ਉੱਧਰ ਰੇੜ ਦਾ ਹਾਂ ਕੀ ਆ ਡੋਲਿਆ ਚਿੱਤਾ ਨਾ ਪਲਾਨਿੰਗ ਤੁਰਦਾ ਤੁਰਦਾ ਹੱਥ ਜਿ ਫੜੀ ਇਹਦਾ ਚਿੱਤਾ ਕਿੱਥੇ ਭੁੱਲ ਗਈ ਆ ਵੇ ਲਾ ਮਸ਼ੀਨ ਵਾਲਾ ਵੀ ਰਾਹ ਦੇਣ ਦਾ ਜੀ ਤੇ ਕੋਈ ਨਹੀਂ ਚਾਚੀ ਚਾਚੀ ਜਾ ਕੇ ਬੈਠੇ ਆ ਉੱਧਰ ਗਾੜੀ ਉੱਧਰ ਆ ਕਰਤਾ ਜੀ 2 ਮਿੰਟ ਰੁਕ ਜਾ ਚਾਚੀ ਓਏ ਅੱਖੀ ਵੀ ਜਾਣ ਦੀ ਨਾ ਉੱਧਰ ਆਉਣੀ ਉਹਨਾਂ ਦਾ ਆਈ ਗੱਡੀ ਇਹਨੂੰ ਕਹ ਚੁਪਣਾ ਚੁਪਣਾ ਨਾ ਖਾਲੀ ਕੇ ਜਿਆਦਾ ਲੱਤ ਮਾਰੀ ਗਿਆ ਜਾਂਦੇ ਜਾਂਦੇ ਕਿੰਨਾ ਗੋਡਾ ਬਣਾ ਲਿਆ ਜੀ ਮਾਮਾ ਡਿੱਗੀ ਵੱਜ ਗਈ ਉੱਤੇ ਚੜ ਲੱਗਾ ਕਿਹਦੇ ਛੜਕਦੇ ਥੱਲੇ ਕਰਨ ਗਿਆ ਸੀ ਪੈਲੀ ਚ ਕਰੂਆ ਕਿੱਲੀ ਹੋ ਗਈ ਅੰਦਰ ਉੱਥੇ ਉਹ ਪਾਣੀ ਜਾਂ ਡਿੱਗ ਗਈ ਮਾਮਾ ਇੰਨਾ ਕਿਹੜੇ ਮੋਟਰਸਾਈਕਲ ਰੇਡ ਆ ਗਿਆ ਜਾਂਦਾ ਵੇ ਉਧਰੇ ਬਤਕਦੀ ਬਹਿ ਜਾਂਦੀ ਇਧਰ ਬਾਪੂ ਵੀ ਆ ਗਿਆ ਦੁੱਧ ਫੜਾ ਦੇ ਬਾਪੂ ਨੂੰ ਰੋਕਿਓ ਤੇਲ ਮੰਗਾ ਲਿਆ ਜੀ ਨੇ ਮੋਟਰਸਾਈਕਲ ਜਾ ਦੁੱਧ ਲੈ ਆਇਓ ਲੈਣ ਦਾ ਦੁੱਧ ਲੈ ਗੱਡੀ ਫੜਨ ਜਾਣ ਦੇ ਅਸੀਂ ਤੇ ਤੇਲ ਮੋਗਿਆ ਰਾਜ ਗੱਡੀ ਲੈ ਆਈਏ ਨਹੀਂ ਨਹੀਂ ਆ ਗਏ ਗੱਡੀ ਫੜ ਕੇ ਆ ਜਾ ਆ ਗਏ ਬਸ ਅਸੀਂ ਨਹੀਂ ਨਹੀਂ ਇੱਥੇ ਹੀ ਆ ਗਏ ਲੈ ਮੰਨਿਆ ਪਹੁੰਚ ਗਏ ਪਿੰਡ ਆਪਾਂ ਦੁੱਧ ਵਾਲਾ ਸੌਖਾ ਹੋ ਗਿਆ ਨਾ ਬਾਪੂ ਮਿਲ ਪਿਆ ਰਾਜਾ ਆਪਾਂ ਨੂੰ ਬਾਪੂ ਨੂੰ ਫੜਾ ਦਿੱਤਾ ਤੇ ਜਿਗਰ ਚੱਲ ਗਿਆ ਵਾ ਲਾ ਘਰ ਨੂੰ ਚਲ ਗਿਆ ਜਦੋਂ ਮੋਟਰ ਲਾਉਣ ਲੋ ਵੀ ਮਿੱਤਰੋ ਗੱਡੀ ਚੁੱਕ ਲਈ ਆਪਾਂ ਮੈਨੇ ਚਾਰਜ ਫੜਨਾ ਕਰੋ ਹੈ ਗਲੀ 'ਚ ਪਾ ਲਾ ਫਿਰ ਗੱਡੀ ਚਲੋ ਬਸ ਠੀਕ ਹੈ ਯਾਰ ਮਿੰਟੋ ਮਿੰਟ ਫੜ ਲਈ ਜਾਗਾ ਮੇਰਾ ਭਰਾ ਬਸ ਠੀਕ ਹੈ ਲੋ ਵੀ ਮੈਂ ਅੱਡ ਜੇ ਸੀ ਆ ਟਰਾਲੀ ਦੇ ਉੱਤੇ ਨਾ ਪਾਓ ਕੱਟਾ ਲੱਗ ਜਾਣਾ ਸਾਈਡ ਜੀ ਨਾਲ ਮੁਕਾ ਦਿਓ ਗੱਡੀ ਆ ਗਿੱਲੇ ਸੀ ਮੈਟਰਾਂ ਫਿਰ ਧੋਤੇ ਸੀ ਵੀ ਤਾਂ ਸੁੱਕੇ ਨਹੀਂ ਹਾਂਜੀ ਹੈ ਉਹ ਮੰਨਿਆ ਉਹ ਬੂਹਾ ਖੋਲ ਦੀਆਂ ਕੁੱਤਿਆਂ ਰਾਬੀ ਉਹ ਵੀ ਪਾ ਦੀ ਉੱਤੇ ਸੁੱਕ ਜੂ ਫਿਰ ਤੱਕ ਕੀ ਹੋ ਗਿਆ ਵਾ ਵਿੱਚ ਪੀ ਗਿਆ ਵਾ ਲੈ ਹੋਰ ਪਾ ਲੈਣਾ ਮੈਂ ਮਹਾਂ ਬਣਾਇਆ ਦੁੱਧ ਨਾ ਤਾਂ ਮੈਨੂੰ ਬਣਾ ਕੇ ਦਿੰਦੇ ਜੇ ਉਹ ਪੂਰੀ ਲੱਗੀ ਯਾਰ ਗੱਲ ਹੁਣ ਉਹ ਜਾਂ ਬਣਾ ਕੇ ਦਿੰਦਾ ਮੈਂ ਨਾ ਫਿਰ ਮੈਂ ਤੈਨੂੰ ਆਖਾਂ ਪੀਰਾ ਕੋਈ ਨਹੀਂ
ਸਾਰੀ ਇਹਦੇ ਇੱਕੋ ਤੇ ਲਾ ਲਈ ਉਹ ਡੱਬਾ ਇੱਕੋ ਤੇ ਲਾ ਲਿਆ ਸਾਰਾ ਅੱਧਾ ਹੀ ਗਿਆ ਚੋਰੀ ਕਰੀ ਆਹੋ ਅਰ ਖਾਲਾ ਹੁਣ ਅੱਖਾਂ ਘੜੀ ਲੜਕੀ ਜਾਂਦਾ ਮੇਰੇ ਵੀ ਆ ਲਿਆ ਤੈਨੂੰ ਵੀ ਦੇ ਦੇ ਇਹ ਗਿੱਚੀ ਕਿੱਦਾਂ ਇਹਦੀ ਆਈ ਇਹਦੀ ਥੱਲੇ ਸਾਨੂੰ ਪਾਈ ਉਹ ਬੂੰਦੀ ਲੱਗ ਦਿੱਤੀ ਆ ਵੀ ਖਾ ਗਿਆ ਵਾ ਮੂੰਹ ਚ ਪਾ ਲਿਆ ਜਾਣ ਚੱਲ ਆ ਯਾਰ ਪਈਏ ਲਓ ਜੀ ਮਿੱਤਰੋ ਅੱਜ ਦਾ ਵਲੋਗ ਕਰਦੇ ਹਾਂ ਆਪਾਂ ਇੱਥੇ ਖਤਮ ਅਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ ਬਾਕੀ ਨੂੰ ਦੱਸਿਓ ਵਲੋਗ ਕਿਵੇਂ ਦਾ ਲੱਗਾ ਅਤੇ ਬਾਕੀ ਲਵ ਯੂ ਸਾਰਿਆਂ ਨਾਲ ਅਤੇ ਇੱਕ ਗੱਲ ਹੋਰ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਬੋਲਣ ਦਾ ਜੀ ਜਿਨ੍ਹਾਂ ਨੇ ਮੇਰੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਅੜਗੀ ਕਰਾਰੀ ਇੱਕਰੀ ਚੈਨਲ ਨੂੰ ਕਰ ਲਓ ਸਾਰੇ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਵੀਰਾ ਭਰਾਵਾਂ ਨੇ ਅਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ ਲਵ ਯੂ ਸਾਰਿਆਂ ਨਾਲ